ਹੈਲੋ ਫਰੈਂਡਸ, ਹਾਊ ਆਰ ਯੂ? ਆਮ ਫਰੋਮ ਰਾਹੁਲ ਆਯੁਰਵੈਦਿਕ ਕਲੀਨਿਕ। ਸਾਨੂੰ ਪੇਸ਼ੈਂਟ ਦੀ ਰਿਕੁਐਸਟ ਆ ਰਹੀ ਸੀ ਕਿ ਸਾਨੂੰ ਨੇਜ਼ਲ ਐਲਰਜੀ ਆ ਤੇ ਸਾਨੂੰ ਕੰਟੀਨਿਊਸਲੀ ਸਨੀਜ਼ਿੰਗ ਹੋ ਰਹੀ ਆ। ਇਹਦੇ ਲਈ ਸਾਨੂੰ ਕੋਈ ਰੈਮੇਡੀ ਦੱਸੋ। ਇਹਦੇ ਵੈਸੇ ਤਾਂ ਕਈ ਸਾਰੇ ਕਾਰਨ ਹੋ ਸਕਦੇ ਨੇ। ਕਿਸੇ ਨੂੰ ਇਨਫੈਕਸ਼ਨ ਕਰਕੇ ਹੋ ਸਕਦਾ ਹੈ, ਜਾਂ ਫਿਰ ਕਿਸੇ ਨੂੰ ਡੀਐਨਐਸ ਨੱਕ ਦੀ ਹੱਡੀ ਟੇਢੀ ਹੋਣ ਕਰਕੇ, ਜਾਂ ਫਿਰ ਮਾਸ ਵਧਣ ਕਰਕੇ ਹੋ ਸਕਦਾ ਆ। ਤਾਂ ਇਹਨਾਂ ਪੇਸ਼ੈਂਟ ਲਈ ਅਸੀਂ ਕੁਝ ਰੈਮੇਡੀ ਦੱਸਣ ਜਾ ਰਹੇ ਹਾਂ। ਤੁਸੀਂ ਡੇਲੀ 10-15 ਮਿੰਟ ਸਟੀਮ ਲਓ, ਜਾਂ ਫਿਰ ਤੁਸੀਂ 1/4 ਚਮਚ ਸੁੰਡ ਪਾਊਡਰ ਤੇ ਅੱਧਾ ਚਮਚ ਤੁਸੀਂ ਹਨੀ ਨੂੰ ਮਿਕਸ ਕਰਕੇ ਕੋਸੇ ਪਾਣੀ ਨਾਲ ਲੈ ਸਕਦੇ ਹੋ। ਇਹਦੇ ਨਾਲ ਤੁਹਾਨੂੰ ਅੱਛਾ ਰਿਜ਼ਲਟ ਆਏਗਾ। ਇਸ ਤੋਂ ਬਿਨਾਂ ਸਾਡੇ ਆਯੁਰਵੇਦਾ ਵਿੱਚ ਇਹਦੇ ਲਈ ਸਪੈਸ਼ਲ ਕੰਬੀਨੇਸ਼ਨਸ ਨੇ। ਇਹਦੇ ਲਈ ਤੁਸੀਂ ਸਾਡੇ ਬਰੈਂਪਟਨ ਕਲੀਨਿਕ ਵਿੱਚ ਵਿਜ਼ਿਟ ਕਰ ਸਕਦੇ ਹੋ, ਜਾਂ ਫਿਰ ਆਨਲਾਈਨ ਸਾਡੇ ਨਾਲ ਕੰਸਲਟ ਕਰਕੇ ਆਪਣੀ ਮੈਡੀਸਿਨ ਦੀ ਫ੍ਰੀ ਹੋਮ ਡਿਲੀਵਰੀ ਵੀ ਕਰਵਾ ਸਕਦੇ ਹੋ। ਥੈਂਕ ਯੂ।